من سعد الليل والنهار وليا وحافظا وقائدا وناصرا ودليلا وعينا حتى تسكنه أرضك توام وتمتعه فيها طويلا يا رب محمد وآل محمد وأجل فرج آل محمد اللهم صل على محمد وآل محمد بسم الله الرحمن الرحيم رب اشرح لي صدري ويسر لي امري واحلل عقدة من لساني يفقهوا قولي اللهم صل على محمد وآل محمد سارے حضرات مل کے باواز بلند صلوات دو صلوات دا پڑھنا عظیم عبادت ہے بلند صلوات پڑھو استقبال روح معصومہ دی خاطر بلند صلوات اپنے اپنے گناہ دی بخشش واسطے بلند صلوات پڑھو نعرہ تکبیر اللہ اکبر بابا دے بلند نعرہ تکبیر اللہ اکبر نعرہ رسالت یا رسول اللہ نعرہ رسالت یا رسول اللہ نعرہ حیدری یا علی علیہ الصلوۃ والسلام بلند کر کے حیدری یا علی علیہ الصلوۃ والسلام سارے حضرات مل کے بابا دے بلند صلوات پڑھو دعا ہے میرے واجب الاحترام سادات عظام نوجوان بھائی مالک تو ارس مقدس اور طاہر مقام تے درایا بانی قبلہ ڈاکٹر صاحب دا خرچ اخراجات زاکری نظام دی پڑھائی مائے حقیر دی چند منٹ دی ڈیوٹی میرے سائیں میرے وارث اپنے دربار دے وچ منظور تے مقبول فرما توجہ ہے قبلہ بس 10-12 منٹ دی حاضری لواواں چا ہے سارے دی مرضی سونے جی سلوات پڑھو بابا دے بلند تیرے نام دا چانن نہ ہوئے ساڈا نیک ستارہ نہیں ہوندا ایک ربائی تے اس دے بعد قصیدہ تیرے نام دا چانن نہ ہوئے ساڈا نیک ستارہ نہیں ہوندا تیرا دشمن جو بھی ہے سانو ہرگز پیارا نہیں ہوندا تیرا دشمن جو بھی ہے سانو ہرگز پیارا نہیں ہوندا جبریل جی آیا ہے محفل وچ ساڈی طرف آکھے مادی کوں ہن آوی جا چن عسکری دا تیرے باج گزارا شاباش شاباش سلامت رہو تہاڈی زندگی ہوے بس ایک ڈیڑھ قصیدہ اے سارے دی مرضی تسا آجا سیٹنگ کریں دے ودے اسو تے میں ممبر چھوڑ دے سا چونکہ اسا پردے پایا سارے گھرے اسا بانی ہے تے سارے مہمان ذاکر ہیں تے دل اینا وقت اسا زیادہ دے بھی ٹھیک ہے بھائی جان سلوات پڑھو بابا سے بلند خدیجہ قصیدہ بی بی خدیجہ الکبرا دی شان دا سنانا چاہتا اے سارے دی مرضی سناوا قصیدہ اللہ تعالی سلامت رکھے مالک تو زندگی دراز فرماوے تے غازی شہنشاہ تو کو پیندا موت آ جاتا تے منت کرن دا پیا تھوڑا جہا بیدار ہو کے پویا ہے ایک سلوات پڑھو بابا جی بلا بھائی جان توجہ ناراض نہ ہوئے سلوات پڑھو بابا جبلا
खुदा ने मुंतखब करके बसाया घर खदीजा दा, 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 जहां ते मुरसल आजम बनाया वर खदीजा दा, जहां ते मुरसल आजम बनाया वर खदीजा दा, नबी दे दिल ते बेबे खदीजा खर्च लिखता, नबी दे दिल ते बेबे खदीजा खर्च लिखता, जिता मंगे ते गने बन गए वो है दर खदीजा दा। शाबाश, जिंदगी हो गए। सलामत रहो, बिस्मिल्लाह, थोड़ी जिंदगी हो गए। गाजी शहन शाह वडे रंग लावे, थोड़ा जहा मिजाज मिले है। हुआ जी बोले तराम, ए मेरी सैन बहुत मालदार बीबी है, पूरा अरब इस मेरी सैन का मकरूज है। बीबी आखिया मेरे मोहम्मद सलमत पढ़ो ते कर्जे सारे माफ। ज्यादा मैं नहीं आधा, कम अज कम मेरी सैन एक टाइम का खाना देवे आ, ते जेड़े खाना खवावण वाले होंदे हन ना, वह मेरी सैन के दस्तरखान ते एक टाइम का 1500 बंदा होंदा है। थोड़े जे बेदार हो गया है, 1500 बंदा खवावण वाला, ते बर्तन जड़े होंदे आ वो आम ना ही होंदे, सोने दे चांदी दे बर्तन। बेबी खाना दे विया, भाईजान साल दे कितने महीने, 12 महीने, 12 महीने दे दिन कितने, 365 दिन। बेबी फरमाविया जदा खाना खा रहे ना, बेबी आखिया भाई ये सोने दी पलेट घर घिनवाई, जिस घर दे विच 365 प्लेट सोने दी होवे ओगनी ना सजावे ता क्या सजावे। शाबाश, थोड़ी जी कोशिश करे, ओगनी ना सजावे ता क्या सजावे। आओ भाई राम शेर सुनावा, बहुत बड़ा शेर, वाजिब उल इहतराम पाक नबी दियां 9 या 11 शादियां, कितनियां 9 या 11 शादियां। शेर दे तवज्जो कराए कि मैं भाई, इंदा शोहर नबी बनया, इंदा देवर अली बनया। शाबाश शाबाश शाबाश, कोशिश करे जी हो, जी हो दी हो। सलामत रहो कि मैं भाई, इंदा शोहर नबी बनया, इंदा देवर अली बनया, इंदा शोहर नबी बनया, इंदा देवर अली बनया, अबू तालिब का पढ़या गवाह विच खुद जले बनया, अबू तालिब का पढ़या गवाह विच खुद जले बनया, निका हो या तबीबी ने करम दे इल्तजा कीते, खुदा ले पाक बीबी सैयद ज़हरा अता कीते, ए ज़हरा को पले दे रही नबी दा घर वसे दे रही, ए ज़हरा को पले दे रही नबी दा घर वसे दे रही, ताए ता यार मावा तो बुलंद है सर खदीजा दा। सारे बोलो सारे, जिंदगी सलामत रहो, बिस्मिल्लाह भाई।
ਤੁਹਾਡੀ ਜ਼ਿੰਦਗੀ ਹੋਵੇ ਸਲਾਮਤ ਰਹੋ। ਇਸ ਕਸੀਦੇ ਦਾ ਆਖਰੀ ਸ਼ੇਰ ਤਵੱਜੋ ਕਰਾਏ, ਇਨਸਾਫ ਤੁਹਾਡੇ ਤੇ। ਸ਼ਾਇਰੀ ਉਸ ਦਾ ਮਜ਼ਾ ਆਉਂਦਾ ਹੈ ਜਿਹੜਾ ਦੂਆ ਸ਼ੇਰ ਪਹਿਲੇ ਨਾਲੋਂ ਜ਼ਿਆਦਾ ਵਜ਼ਨ। ਇਨਸਾਫ ਤੁਹਾਡੇ ਤੇ। ਆਓ ਮੇਰਾ ਭਾਈ, ਆਪਣੇ ਸਹਿਣ ਦੇ ਇੱਜ਼ਤ ਦੱਸਾਵਾਂ, ਮਰਤਬਾ ਦੱਸਾਵਾਂ, ਤਵੱਜੋ ਕਰਾਏ ਕਿਵੇਂ ਭਾਈ। ਸ਼ਹਿਜ਼ਾਦੇ ਅਰਬ ਦੀ ਤੇ ਪਾਕੇਜ਼ਾ ਨਸਬ ਦੇ ਹੈ। ਮਲਕਾ ਤੋ ਜਹਾਨਾ ਦੇ ਬਾਲੇ ਖਾਸ ਰੱਬ ਦੇ। ਮਲਕਾ ਤੋ ਜਹਾਨਾ ਦੇ ਬਾਲੇ ਖਾਸ ਰੱਬ ਦੇ। ਮਲਿਕਾ ਤੁਲ ਰੱਬ ਸਹਿਣ ਕੁਵਰ ਸ਼ੀ ਸਡੇ ਦੇ। ਹਰਾਮੀ ਹਿਲ ਜੜੇ ਸਹਿਣ ਦਾ ਰੁਤਬਾ ਘਟੇ ਦੇ। ਵਜਾ ਹੈ ਕਿਆ ਜ਼ਮਾਨੇ ਤੇ ਸ਼ਰੀਫਾ ਕੋ ਮੈਂ ਦੱਸ ਦੇਵਾ। ਵਜਾ ਹੈ ਕਿਆ ਜ਼ਮਾਨੇ ਤੇ ਸ਼ਰੀਫਾ ਕੋ ਮੈਂ ਦੱਸ ਦੇਵਾ। ਅਜਾਤ ਦੁਸ਼ਮਨ ਜ਼ਹਰਾ ਕੁਰਾਨ ਦਾ ਡਰ ਕਦੇ ਜਾਦਾ। ਜੀ ਹੋ, ਸ਼ਾਬਾਸ਼ ਸ਼ਾਬਾਸ਼, ਜ਼ਿੰਦਗੀ ਹੋਵੇ ਸਲਾਮਤ ਰਹੋ। ਇੱਕ ਸਲਵਾਤ ਪੜੋ ਬਾਬਾ ਜ਼ਬਲਾਂ। ਇੱਕ ਕਸੀਦਾ ਹੋਰ ਸੁਣਾਵਾ ਜਾ, ਇਹ ਥੋੜ੍ਹਾ ਜਿਹਾ ਹੁਣ ਮਾਹੌਲ ਬਣਿਆ, ਮੇਰੇ ਦਿਲ ਕਰ ਪਿਆ ਇੱਕ ਕਸੀਦਾ ਹੋਰ ਸੁਣਾ। ਇਹ ਤਾਂ ਵਜੋ, ਇੱਕ ਸਲਵਾਤ ਪੜੋ ਬਾਬਾ ਜ਼ਬਲਾਂ। ਜ਼ਮਾਨੇ ਤੇ ਕੋਈ ਵੀ ਆਇਆ ਨਾ ਹੁੰਦਾ। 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 ਜੇ ਰੱਬ ਨੇ ਮੁਹੰਮਦ ਸ਼ਾਬਾਸ਼ ਸ਼ਾਬਾਸ਼, ਜ਼ਿੰਦਗੀ ਹੋਵੇ ਸਲਾਮਤ ਰਹੋ। ਸਾਨੀ ਸ਼ੇਰ ਤੇ ਪੂਰੀ ਤਵੱਜੋ ਕਿਵੇਂ ਭਾਈ। ਜ਼ਮਾਨੇ ਤੇ ਕੋਈ ਵੀ ਆਇਆ ਨਾ ਹੁੰਦਾ। ਜੇ ਰੱਬ ਨੇ ਮੁਹੰਮਦ ਬਣਾਇਆ ਨਾ ਹੁੰਦਾ। ਜੇ ਰੱਬ ਨੇ ਮੁਹੰਮਦ ਬਣਾਇਆ ਨਾ ਹੁੰਦਾ। ਖੁਦਾ ਬੇ ਨਾ ਹੁੰਦਾ ਜ਼ਮਾਨੇ ਦੇ ਅੰਦਰ। ਖੁਦਾ ਬੇ ਨਾ ਹੁੰਦਾ ਜ਼ਮਾਨੇ ਦੇ ਅੰਦਰ। ਅਲੀ ਨੇ ਜੇ ਕਾਬਾ ਵਸਾਇਆ ਨਾ ਹੁੰਦਾ। ਜ਼ਿੰਦਗੀ ਭਾਈ ਜਾਨ ਸਲਾਮਤ ਰਹੋ। ਰਾਜੀ ਵੱਡੇ ਰੰਗ ਲਾਵੇ, ਸ਼ੇਰ ਤੇ ਤਵੱਜੋ ਕਰਿਆ। ਕੁਝ ਬੰਦੇ ਨਾਰਾਜ਼ ਬੈਠੇ ਜਾਂ ਜ਼ਿੱਦ ਕੀਤੇ ਬੈਠੇ, ਜ਼ਿੱਦ ਦਾ ਇਲਾਜ ਕੋਈ ਨਹੀਂ। ਤਵੱਜੋ ਕਰਾਏ, ਬਹੁਤ ਬੜਾ ਸ਼ੇਰ, ਵਜ਼ਾਹਤ ਨਹੀਂ, ਸ਼ੇਰ ਆਪਣੀ ਵਜ਼ਾਹਤ ਆਪ ਕਰੇ ਸੀ। ਲੇਕਿਨ ਇਤਨਾ ਆਖਣਾ ਚਾਹੁੰਦਾ, ਛੋਟੀ ਜਿਹੀ ਗੱਲ ਆਖਣਾ ਚਾਹੁੰਦਾ, ਜਿਹੜਾ ਪਾਕ ਨਬੀ ਦੇ ਨਾਲ ਮੁਨਸਲਿਕ ਹੋਵੇ ਜਾਂ ਪਾਕ ਅਲੀ ਦੇ ਨਾਲ ਮੁਨਸਲਿਕ ਹੋਵੇ, ਉਸਨੂੰ ਕੋਈ ਡਰ ਹੈ, ਕੋਈ ਖੌਫ ਖਤਰਾ ਹੈ? ਤੇ ਜਿਹੜਾ ਨਾਲ ਰਹਿ ਕੇ ਪਰੇਸ਼ਾਨ ਹੋਵੇ, ਪਰੇਸ਼ਾਨ ਹੋਵੇ, ਇੱਥੋਂ ਸਾਬਿਤ ਹੁੰਦਾ ਬਈ ਉਹ ਬੰਦਾ ਮੁਨਾਫਿਕ ਹੈ। ਇਹਨੇ ਗੱਲ ਹੈ, ਸ਼ੇਰ ਦੇ ਤਵੱਜੋ ਕਰਾਏ, ਪੂਰੀ ਤਵੱਜੋ ਕਿਵੇਂ ਬਾਈ। ਹਾਂ ਬਾਈ, ਕੋਈ ਦੇਖ ਰਹਿਮਤ ਨੂੰ ਰੋਂਦਾ ਰਿਹਾ ਹੈ, ਕੋਈ ਖਤਰਿਆਂ ਵਿੱਚ ਵਿਸੋਂਦਾ ਰਿਹਾ ਹੈ। ਜਾਗੋ ਜਾਗੋ ਜਾਗੋ, ਜ਼ਿੰਦਗੀ ਹੋਵੇ ਸੰਗਲ ਹੋ ਸਲਾਮਤ ਰਹੋ। ਇੰਜ ਨਹੀਂ ਇੰਜ ਨਹੀਂ ਇੰਜ ਨਹੀਂ, ਮਿਲ ਕੇ ਨਾਰਾ ਸੁਣਾਓ, ਸਾਰੇ ਮਿਲ ਕੇ ਨਾਰਾ ਸੁਣਾਓ। ਤੇਰੇ ਆਵੇ
ਵਿੱਚ ਵਿਸਾਉਂਦਾ ਰਿਹਾ ਹੈ ਨਬੀ ਦੇ ਜਗ੍ਹਾ ਤੇ ਹਲੇ ਵੇ ਨਾ ਸੌਂਦਾ ਨਬੀ ਦੇ ਜਗ੍ਹਾ ਤੇ ਹਲੇ ਵੇ ਨਾ ਸੌਂਦਾ ਜੇ ਇਮਰਾਨ ਪਹਿਲੇ ਸਮਾਇਆ ਨਾ ਹੁੰਦਾ ਸਾਰੇ ਬੋਲੋ ਸ਼ਾਬਾਸ਼ ਗੁਜ਼ਾਰਾ ਨਹੀਂ ਹੋਇਆ ਕਿਸੇ ਨੂੰ ਜ਼ਰੂਰਤ ਪਈ ਕਾਇ ਨੂੰ ਜ਼ਰੂਰਤ ਪਈ ਮੁੱਲਾ ਨੂੰ ਜ਼ਰੂਰਤ ਪਈ ਮੌਲਵੀ ਨੂੰ ਜ਼ਰੂਰਤ ਪਈ ਕਲੰਦਰ ਨੂੰ ਜ਼ਰੂਰਤ ਪਈ ਤਾਂ ਅਲੀ ਦਾ ਦਰਵਾਜ਼ਾ ਇਹਨੇ ਗੱਲ ਨਾ ਚਲੋ ਸਾਰੀਆਂ ਗੱਲਾਂ ਛੋੜੋ ਇੱਕ ਆ ਗੱਲ ਕਰੇ ਨਾ ਤਵੱਜੋ ਕਰਾਇਆ ਕਿਵੇਂ ਬਾਈ ਅਲੀ ਨੂੰ ਮੈਂ ਮੁਸ਼ਕਲ ਕੁਸ਼ਾ ਆਖਦਾ ਸਾਹਬਾ ਦੀ ਸੁਨਤ ਅਦਾ ਕਰ ਸਾਹਬਾ ਦੀ ਸੁਨਤ ਅਦਾ ਕਰ ਰਿਹਾ ਅਲੀ ਤੂੰ ਮਦਦ ਮੈਂ ਕਦੇ ਵੇ ਨਾ ਮੰਗਦਾ ਅਲੀ ਤੂੰ ਮਦਦ ਮੈਂ ਕਦੇ ਵੇ ਨਾ ਮੰਗਦਾ ਜੇ ਹਜ਼ਰਤ ਉਮਰ ਨੂੰ ਬਚਾਇਆ ਨਾ ਹੁੰਦਾ ਬਸ ਦੋ ਜਾਂ ਚਾਰ ਮਿੰਟ ਮੈਂ ਪੂਰੀ ਜ਼ਿੰਦਗੀ ਸਰਤਾਜ ਮਹਿਦਾ ਤੇ ਤੋੜੇ ਔਖੇ ਵਕਤ ਗੁਜ਼ਾਰੇ ਉਹ ਪਰ ਔਫ ਨਹੀਂ ਕੀਤੀ ਅੱਜ ਤਾਈ ਉਹ ਸੁਣ ਨਬੀਆਂ ਦਾ ਸਰ ਦਸ ਰਮਜ਼ਾਨ ਦਾ ਦੀਏ ਮੁਹੰਮਦ ਦਾ ਵੇੜਾ ਏ ਮੇਰੇ ਸੈਣ ਖਦੀਜਾ ਦਾ ਆਖਰੀ ਵੇਲਾ ਏ ਬੀਬੀ ਆਦੀ ਨਬੀਆਂ ਦਾ ਸਰਦਾਰ ਨਬੀ ਦੱਸਾ ਮੇਰੀ ਧੀ ਦਹਰਾ ਕਿੱਥੇ ਆਵਾਜ਼ ਆਇਆ ਪਵਾਂਦੀ ਵਾਲੇ ਪਾਸੇ ਬਾਏ ਕਿਲਾਉਂਦੀ ਬੈਠੀ ਆਈ ਮੇਰੀ ਸੈਣ ਨੇ ਧੀ ਕੋ ਸਰਿਆ ਏ ਧੀ ਦਾ ਹੱਥ ਨਪ ਕੇ ਸਰਦਾਜ ਦੇ ਹੱਥ ਰੱਖਾ ਬੀਬੀ ਆਦੀ ਮੈਂ ਪੂਰੀ ਜ਼ਿੰਦਗੀ ਸਰਤਾਜ ਮਹਿਦਾ ਤੇ ਤੋੜੇ ਔਖੇ ਵਕਤ ਗੁਜ਼ਾਰੇ ਉਹ ਪਰ ਉਫ ਨਹੀਂ ਕੀਤੀ ਅੱਜ ਤਾਈ ਉਹ ਸੁਣ ਨਬੀਆਂ ਦਾ ਸਰ ਨਾਲ ਪਿਆਰੇ ਉਹ ਮੇਰੇ ਬਾਦ ਨਾ ਰੋਵੇ ਧੀ ਮੈਂ ਦੀ ਉਹ ਕਰ ਨਾਲ ਮੈਂ ਦੇਖਿਆ ਖਤਮ ਮੇਰੇ ਇਸੇ ਦੀ ਮਜਲਿਸ ਇੱਕ ਬੰਦ ਹੋਰ ਪੜ੍ਹਨਾ ਨਬੀਆਂ ਦੇ ਸਰਦਾਰ ਨਬੀ ਨੇ ਦੋ ਉਂਗਲੀਆਂ ਉਠਾਈਆਂ ਫਰਮਾਇਆ ਖਦੀਜਾ ਮੇਰੀ ਉਂਗਲੀ ਦੇ ਦਰਮਿਆਨ ਦੇਖ ਮੇਰੇ ਸੈਨ ਡਿੱਠਾ ਰੋਂਦੇ ਰੋਂਦੇ ਗਸ਼ ਕਰ ਗਏ ਤਲੀਆਂ ਮਲੀਆਂ ਦਾ ਫਾਕਾ ਹੋਇਆ ਨਬੀ ਸਵਾਲ ਕੀਤਾ ਹੈ ਖਦੀਜਾ ਦਾ ਸਾਹਿਬ ਕਿਆ ਡਿੱਠਾਈ ਬੀਬੀ ਆਦੀ ਤੇਰੇ ਮਿੰਬਰ ਉੱਤੇ ਕੋਈ ਹੋਰ ਬੈਠਾ ਹੈ ਤੇ ਹੈ ਮੰਜ਼ਰ ਮਿਸਾਲ ਕਚਾਰੀ ਉਹ ਬਣ ਸਾਇਲ ਬੇਕਾ ਹੱਕ ਪਈ ਮੰਗਦੀ ਹੈ ਤਖਤ ਨਸ਼ੇ ਲੈ ਬੈਠੇ ਹੱਸਦੇ ਹਨ ਅਸਹਾਬ ਤੇਰੇ ਤੇ
ਫਰਮਾਨ ਉਸਾਰੀ ਹੋ ਵਦੀ ਸਨਾਦ ਦੇ ਪੁਰਲੇ ਹੋ ਚੁਣਦੀ ਹੈ ਵੋ ਮੱਡੀ ਸਾਰਾ ਦਰਦਾ ਦਰਦਾ ਮਾਰੀ ਸਾਮੀ ਨੇ ਮੁਹਤਰਮ ਸਾਲਾਨਾ ਮਜਲਿਸ ਅਜ਼ਾ 10 ਸਤੰਬਰ ਬਰੋਜ਼ ਜੁਮੇਰਾਤ ਬਮਕਾਮ ਇਮਾਮ ਬਾਰਗਾਹ ਕਦੀਮ ਜੰਗ ਸਿਟੀ ਜਿਸ ਦੇ ਵਿੱਚ ਪੜ੍ਹਨ ਵਾਲੇ ਹਜ਼ਰਾਤ ਵਸੀਮ ਅਬਾਸ ਖਾਨ ਬਲੋਚ ਅਫਲਾਲੀਆਂ ਠੀਕ 12 ਤੋਂ 1 ਵਜੇ ਇਨਸ਼ਾਅੱਲਾ ਪੜ੍ਹ ਸਨ। ਉਹਨਾਂ ਤੋਂ ਇਲਾਵਾ ਸੈਯਦ ਖੁਦਾ ਬਖਸ਼ਾ ਕੈਸਰ ਬੁਖਾਰੀ ਬੱਖਰ ਹਸਨ ਅਲਾ ਹਾਸ਼ਿਮ ਹਾਜੀ ਨਾਸਰ ਅਬਾਸ ਮੋਹਤਕ ਹਾਜੀ ਮਕਬੂਲ ਹੁਸੈਨ ਡੱਕੋ ਮਲਿਕ ਸਾਜਿਦ ਹੁਸੈਨ ਰੁਕਨ ਮਲਿਕ ਅਮੀਰ ਹੁਸੈਨ ਜਾਫਰੀ ਮੁਹੰਮਦ ਅਬਾਸ ਕੌਮੀ ਅਲੀ ਰਜ਼ਾ ਖੋਖਰ ਮਖਦੂਮ